हाँ जी, तुसी आउने रहो जी। वाहिगुरु जी का खालसा, वाहिगुरु जी की फतेह जी। वाहेगुरु जी का खालसा, वाहे जी फतेह जी। कौन बोलते जी? मैं रणजोत सिंह बोलदा फगोले तो। हाँ जी, ज्ञानी रणजोत सिंह जी, की हाल जी? हाँ चढ़दी कला जी, बड़ा सोहना प्रोग्राम थोड़ा चल रहा। मैं कहना चाहुंदा हां, ये जेड़े इन्हां ने रास्ता ये अख्तियार करना शुरू किया जां कर रहे आ, तो साडियां भावनावां नूं ठेस पहुंच गई आ। हाँ जी, जिहड़ियां इन्हां दे बाबे गल्लां अनैचुरल कहिंदे, गैर कुदरती गल्लां कहिंदे, उन्हां दे नाल जिहड़े गुरमुख प्यारे आ गुरु ग्रंथ साहिब जी दी निरोल विचारधारा नूं मन्नण वाले, की उन्हां दीआं भावनावां नूं वी ठेस पहुंचदी? इन्हां ने बिल्कुल जी, कदी सोचिआ बिल्कुल इह? सही गल तुहाडी, सही गल। फिर जदों असीं गल करदे आ, असीं ते कोई ऐसी गल करदे नहीं गुरु ग्रंथ साहिब तों जो बाहर होवे। हाँ जी। हुण जे कहिंदे भई 100 जिहड़ी 95 ए आ धारा, भई उहते लगणी जिहड़े साडीआं भावनावां नूं ठेस पहुंचाउंदे। हुण गुरु ग्रंथ साहिब दे विच भगत नामदेव जी भी आ, भगत कबीर साहब आ, उन्हां ने जिहड़े शब्द उच्चारण कीते, जे असीं उहनां दी व्याख्या करदे आ, हाँ जी, पांडित मरी गायत्री लोधे का खेत खाती थी, लेकर ठेंगा तगड़ी तोड़ी, लांगत लांगत जाती थी, हाँ जी, पांडे तुमरा रामचंद सोपी आवत, देखिया था रावण सेती, सरवर हुई घर की जोए गुआई थी, हाँ जी, पांडे तुमरा महादेव धौले वल चढ़िया आवत, देखिया था वाह मोदी के करखाना पाका, वाका वाका लड़का लड़की मारिया मतलब। था। हाँ जी, ते अखीर दे विच कहिंदे आ, हिंदू अन्ना सुरसू खाना, दूहां ते ज्ञानी सन। हुण ये परचा ते भगत नामदेव जी ते फिर दर्ज करन जे इन्हां दीआं भावनावां नूं ठेस लगदी है। सही गल, सही गल तुहाडी, बिल्कुल ठीक है। जदों हाँ कबीर साहब कहिंदे आ, गर्भ वासना कुल नहीं जाती, ब्रह्म बिनते सब उत्पाती, कोहरे पंडित ब्राह्मण बामण कब के होए। सब के होए, ब्राह्मण कह के जन्म मत खोए, जो तो ब्राह्मण ब्रह्मी जात वान, वाट काहे नहीं आया। ये परचा साडे ते क्यों? असीं ते नरोल गुरु ग्रंथ साहिब जी दी विचारधारा दस के लोकां नूं कहिंदे भी तुसीं नाले जो नाले ज्ञानी, वेखो रणजोत सिंह जी, एक मेरी बेनती आ भी, वेखो तुहानू भी बड़ा लंबा टाइम हो गया है गुरु की गल करदिआं नूं। ये आंदे साडे महापुरखां कोल शक्ति बहुत आ, ये कहिंदे साडे महापुरख जिहड़े आ इन्नी शक्तिशाली आ भी जे कोई पुत लैण आउंदा ते महापुरख अरदास नाल धी तों पुत बना सकदे आ, महापुरखां च बड़ी शक्ति। ते इह शक्ति हुण प्रचारकां ते वरतन। मैं ते कहिंदा सी भी आ हुण करोना दी महामारी चलदी आ, अरदासां रदूसां करके साडे वर्गिआं नूं करोना ही करा दे, होर कोई बीमारी फैलाउण दे, जबान नूं इहो जिहा वल पाउंदे सी बोल ना सकदे। शक्ति तुहाडी आउणी कदों कम्म? अज तो कई इतने ना एक अपना बाबा हुंदा सी पहला, उहदे बारे मैं बोलिया, वह भुक्की का प्रसाद वंडदा हुंदा सी, उहदे बारे इदां मैं बोलता ते उहदे चेलियां दे फोन आ गए, तैनूं कीड़े पै जाणे आ, तैनूं इदां हो जाणा वा। मैं कहा भी 20-22 साल हो गए, अज तक ते पए नहीं, जिद्दन पए मैं तुहानूं दस्सांगा जरूर। मतलब ये इहनां दे जिहड़े जुड़े होए ना इहनां दे नाल, वह भी एक किस्म दीआं भेडां सिर सुट के मगर तुरियां आउंदियां बस। हाँ जी बिल्कुल। अज कल तां जिहड़े अपग्रेड आ इहनां दा ज्यादा, ये बाबिया नालों इन्हों का ज्यादा बेड़ा बैठे आया, ये वो पुराने बाबिया के चलो चेले बन गया, ये नवे बाबे ए, ए, नवे ए, ए, ए बाबे। आंदे आ, ये आंदे आ, वेखो जिहड़े नवे आ ना, जिन्हों अपग्रेड आंदे आ, जिन्हों अपग्रेड अपग्रेड कहदे आ, मतलब वेखो आंदे आ भी जदों ते असी विचार करदे हाँ ये असी खुद मुख्तियार आ, जदों दूजा अगला विचार करता कहिंदे ये चापलूस वा, ये जैलसी करते आ, इदा करते। अच्छा, ये खुद मुख्तियारी वाला मापदंड घट तुहाडे ते ढुकदा, दूजिया ते नहीं ढुकदा? इन्हां दा टीचा जिहड़ा एक वो बैठा है न्यूजीलैंड ना, वो कई ना उहदे लोकां ने रखे हो फिंडर गां, ये लोकां लोकां दा तां ये स्टेटस आ, ये किसे दे नाल 20-25 मिंट नहीं कढ सकदे विचार। हाँ जी, मैं मैनूं वार्निंग दिंदा रहा, मेरे नाल गल कर, मेरे वट्सएप ते ये सरबजीत सिंह जी इदां दीआं गल्लां लिखियां, वो बदवाना तू मैनूं दसदा नहीं भी मैं तेरे नाल विचार करनी आ। मैं कहा ठीक आ, ते आ जाइए। सवाल तां सी कि हुण मैं तेरे नाल लगा आ, सच दा सच नवेड़ा हो जावे, तू भी अपने तौर ते बोलूंगा, मैं भी अपने तौर ते बोलूंगा, ते नवेड़ा की होगा? बिल्कुल, ते जे मेरिया गल्लां उस वेले गलत सी ते उस वेले ओह जवाब दिंदा भाई साहब जी आ ठीक नहीं हो गल, तो ये लोकां दे ना जिहड़ा टीचा आ पता की आ, मैनूं जो समझ आ रही आ, हाँ जी, ਜਿਹੜੇ ਮਸ਼ੀਨਰੀ ਪ੍ਰਚਾਰ ਕੇ ਆ ਜਾਂ ਸੱਚ ਦਾ ਪ੍ਰਚਾਰ ਕਰਨ ਵਾਲੇ, ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਨ ਵਾਲੇ ਜਿਹੜੇ, ਉਹ ਫੀਲਡ ਦੇ ਵਿੱਚੋਂ ਹਟ ਜਾਣ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
उन्हां दा मनोबल डिगो, उन्हां नूं कमीने, उन्हां नूं पाटड़े, उन्हां नूं मंग खाने, उन्हां नूं जो करके उन्हां दा मनोबल डिगो, उह फील्ड विचों हट जाण। इन्हां दा बाबा जिहड़ा 10-10 रुपये पेटीएम राही मंगदा, बस उही जणी मैदान च रहे। ਬਾਬਿਆਂ ਦੇ ਹੱਕ ਚ ਭੂਤ ਰਹੇ ਜੀ, ਕੱਲੇ ਇੱਕ ਬਾਬੇ ਦੇ ਨਹੀਂ, ਸਾਰਿਆਂ ਬਾਬਿਆਂ ਦੇ ਹੱਕ ਚ ਭੂਤ ਰਹੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਉਹਨਾਂ ਨੂੰ ਕਿ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜੋ ਸੱਚ ਦਾ ਅਸੀਂ ਪ੍ਰਚਾਰ ਕਰਨ ਤੁਰਿਓ ਆ, ਅਸੀਂ ਉਹ ਪ੍ਰਚਾਰ ਕਰਨ ਨੂੰ ਨਹੀਂ ਹਟਣਾ। ਤੁਸੀਂ ਗੁਰੂ ਸਾਹਿਬਾਂ ਉੱਤੇ ਉਂਗਲੀਆਂ ਠਾਈਆਂ, ਤੁਸੀਂ ਜਿਹੜੇ ਪੁਰਾਤਨ ਸਿੰਘ ਸ਼ਹੀਦ ਉਹਨਾਂ ਉੱਤੇ ਉਂਗਲੀਆਂ ਠਾਈਆਂ, ਤੁਹਾਡੇ ਵਾਸਤੇ ਉਹ ਕੁਛ ਨਹੀਂ ਤੇ ਅਸੀਂ ਕੀ ਆ ਤੁਹਾਡੇ ਬਾਰੇ ਬੋਲੀ ਚਲੋ ਬੋਲਣਾ। ਜਿਹਨਾਂ ਵੇਖੋ ਭਾਈ ਮਨੀ ਸਿੰਘ ਵਰਗੇ ਬੰਦ ਬੰਦ ਕਟਾ ਗਏ, ਜਿਨ੍ਹਾਂ ਨੇ ਉਹਨਾਂ ਨੂੰ ਨਹੀਂ ਬਖਸ਼ਿਆ, ਬਾਬਾ ਦੀਪ ਸਿੰਘ ਵਰਗੇ ਮਹਾਨ ਯੋਧੇ, ਜਾਂ ਇਹ ਤੋਂ ਵੱਡੀ ਗੱਲ ਹੈਗੀ ਆ ਚਮਕੌਰ ਸਾਹਿਬ ਦੀ ਗੜੀ 'ਚ ਸਿੱਖਾਂ ਨੂੰ ਮਿਹਣੇ ਮਾਰਤੇ, ਵੀ ਮਿਹਣੇ ਮਾਰ ਮਾਰ ਕੇ ਸਾਹਿਬਜ਼ਾਦੇ ਸ਼ਹੀਦ ਕਰਾਏ ਆ। ਤੁਸੀਂ ਸੋਚ ਕੇ ਵੇਖੋ ਵੀ ਇਹ ਜਿਹੜੇ ਮਜ਼ਾ ਤਾਂ ਤਾਂ ਵਾ, ਜਿਹੜੇ ਮਗਰ ਤੁਰਨ ਵਾਲੇ ਉਹ ਦੱਸਣ ਵੀ ਹਾਂ ਅਸੀਂ ਇਸ ਵਿਚਾਰਧਾਰਾ ਨਾਲ ਸਹਿਮਤ ਹੈਗੇ ਜਿਹੜੀ ਇਹ ਵਿਚਾਰਧਾਰਾ ਦਿੱਤੀ ਜਾ ਰਹੀ ਆ। ਫਿਰ ਉਹ ਜਿਹੜਾ ਨਿਊਜ਼ੀਲੈਂਡ ਵਾਲਾ ਗੱਲਾਂ ਕਹਿੰਦਾ ਆ, ਉਹਦਾ ਆਧਾਰ ਕੀ ਆ? ਹਾਂਜੀ, ਕਿਸ ਕਿਸ ਗ੍ਰੰਥ ਦੇ ਵਿੱਚੋਂ ਜਾਂ ਕਿਸ ਇਤਿਹਾਸ ਦੇ ਵਿੱਚੋਂ ਗੱਲਾਂ ਕਰੀ? ਆਪਣੇ ਆਪ ਹੀ ਬੈਠਾ ਕਹੀ ਜਾਂਦਾ, ਏਦਾਂ ਥੋੜੋ ਗੱਲਾਂ ਹੁੰਦੀਆਂ। ਬਾਕੀ ਵੇਖੋ ਵੇਖੋ ਭਾਈ ਰਣਜੋਤ ਸਿੰਘ ਜੀ, ਵੇਖੋ ਤੁਸੀਂ ਬਹੁਤ ਪੁਰਾਣਾ ਜਾਣਦੇ ਆ, ਲੰਬਾ ਟਾਈਮ ਉਹਦੇ ਨਾਲ ਕੋਈ ਬੰਦਾ ਵੀ ਨਹੀਂ ਚੱਲਦਾ ਕਿਉਂਕਿ ਤੁਹਾਨੂੰ ਜ਼ਿਆਦਾ ਪਤਾ। ਖੈਰ ਅੱਜ ਆਪਣਾ ਟੌਪਿਕ ਨਹੀਂ ਹੈਗਾ, ਤੁਸੀਂ ਫੋਨ ਕਰਤਾ, ਤੁਹਾਡਾ ਧੰਨਵਾਦ ਹੈ। ਪਰ ਲੰਬਾ ਟਾਈਮ ਵੇਖੀਏ ਤੇ ਤੁਹਾਨੂੰ ਜ਼ਿਆਦਾ ਪਤਾ ਵੀ ਕੋਈ ਵੀ ਲੰਬਾ ਟਾਈਮ ਉਹਦੇ ਨਾਲ ਬੰਦਾ ਲੰਬਾ ਟਾਈਮ ਨਹੀਂ ਚੱਲਿਆ। ਆਹ ਨਵੇਂ ਬੰਦੇ ਆਉਂਦੇ ਆ, ਪੁਰਾਣੇ ਤੁਰੇ ਜਾਂਦੇ ਆ, ਕਿਉਂਕਿ ਬਸ ਨਵੇਂ ਆਉਂਦੇ ਪੁਰਾਣੇ ਤੁਰੇ ਜਾਂਦੇ, ਜਿਉਂ ਜਿਉਂ ਪਤਾ ਲੱਗੀ ਜਾਂਦਾ ਵੀ ਕੀ ਵਿਹਾਰ ਆ। ਹਾਂਜੀ, ਮੈਂ ਤਾਂ ਫਿਰ ਵੀ 24 ਸਾਲ ਕੱਢ ਗਿਆ ਜੀ। 24 ਸਾਲ ਦਾ ਅਰਸਾ ਬਹੁਤ ਲੰਬਾ ਹੁੰਦਾ, 24 ਸਾਲ 91 ਤੋਂ ਲੈ ਕੇ ਮੈਂ 2014 ਤੱਕ ਮੈਂ ਕੱਢਿਆ ਇਹਨਾਂ ਨਾਲ ਸਮਾਂ। ਪਰ ਇੰਨੇ ਅਕਿਰਤ ਘਣੇ ਲੋਕ ਮੈਂ ਦੇਖੇ ਵੀ ਸੱਚ ਨੂੰ ਮੈਂ ਕੀ ਕਰਨ ਲੱਗਾ, ਉਹ ਜਿਹੜਾ ਨਿਊਜ਼ੀਲੈਂਡ ਵਾਲਾ ਸ਼ੇਰ ਬਣਿਆ, ਮੈਂ ਉਹਦੇ ਸਾਹਮਣੇ ਮੂੰਹ ਤੇ ਸੱਚ ਗੱਲਾਂ ਕਹਿਣੀਆਂ ਸ਼ੁਰੂ। ਤੁਹਾਨੂੰ ਇੱਕ ਗੱਲ ਇੱਕ ਹੋਰ ਦੱਸਦੇ ਹਾਂ, ਆ 5-6 ਦਿਨ ਪਹਿਲਾਂ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾਇਆ, ਉਦੋਂ ਮੈਂ ਅਤੇ ਭਾਈ ਸੁਖਵਿੰਦਰ ਸਿੰਘ ਅਤੇ ਭਾਈ ਨਛੱਤਰ ਸਿੰਘ ਅਸੀਂ ਸਟੂਡੀਓ 'ਚ ਇੱਥੋਂ ਹੀ ਪ੍ਰੋਗਰਾਮ ਕੀਤਾ, ਅਤੇ ਉਹਦੇ ਵਿੱਚ ਭਾਈ ਨਛੱਤਰ ਸਿੰਘ ਨੇ ਵਿਚਾਰ ਦਿੱਤੇ ਗੁਰਮਤ ਦੇ, ਭਾਈ ਸੁਖਵਿੰਦਰ ਸਿੰਘ ਨੇ ਅਸੀਂ ਰਲ ਕੇ, ਅਤੇ ਉਹ ਕਲਿੱਪ ਕੱਟ ਕੇ ਇਹਨੇ ਆਪਣੇ ਪੇਜ 'ਤੇ ਪਾਇਆ, ਅੱਜ ਮੈਨੂੰ ਕਿਸੇ ਵੀਰ ਨੇ ਭੇਜਿਆ, ਉਹ 'ਤੇ ਲਿਖ ਕੇ ਪਾਇਆ ਆਹ ਵੇਖੋ ਮਿਸ਼ਨਰੀ ਕਾਲਜਾਂ ਦੀ ਕਰੀਮ। ਅੱਛਾ, ਕਮਾਲ ਦੀ ਗੱਲ ਵੀ ਜਿਹੜੀ ਸਾਡੀ ਕਰੀਮ, ਉਹ 'ਤੇ ਗੁਰਬਾਣੀ ਦੀ ਆਪਣੀ ਗੱਲ ਕਰੀ ਜਾਂਦੀ, ਆਪਣੀ ਕਰੀਮ ਵੱਲ ਵੇਖ ਲਾ। ਜਿੱਦਣ ਸਟੂਡੀਓ 'ਚ ਕੋਈ ਬੰਦਾ ਫਸ ਜਾਂਦਾ ਨਾ, ਉਹ ਜਰਮਨ ਤੋਂ ਵੀਰ ਆ ਜਿਹੜੇ ਦੋ ਪ੍ਰੋਗਰਾਮ ਕਰਦੇ ਆ, ਉਹਨਾਂ ਨੇ ਇੱਕ ਦੀ ਇਹਦਾ ਕਲਿੱਪ ਕੱਟ ਕੇ ਪਾਇਆ ਵੀ ਜਦੋਂ ਇਹਨਾਂ ਦਾ ਕੋਈ ਉੱਥੇ ਬੈਠਾ ਫਸ ਜਾਂਦਾ ਨਾ, ਫਿਰ ਦਬਦਾ ਸਾਹੋ ਸਾਹੀ ਹੋਇਆ ਮਗਰੋਂ ਭੱਜਾਉਂ ਦਾ ਵਰਸ਼ਾ ਲੈ ਕੇ ਵਿਚਾਰਾਂ ਦਾ, ਫਿਰ ਅੱਗਿਓਂ ਗੰਦੀਆਂ ਗਾਲਾਂ, ਮੈਂ ਤਾਂ ਇੱਥੇ ਬੋਲ ਵੀ ਨਹੀਂ ਸਕਦਾ ਜਿਹੜੀਆਂ ਗੰਦੀਆਂ ਗਾਲਾਂ ਕੱਢ ਕੇ। ਫਿਰ ਕਹਿੰਦਾ ਵੀ ਤੁਸੀਂ ਕੌਣ ਹੁੰਦੇ ਹੋ ਸਾ, ਵੀ ਅਸੀਂ ਤੁਹਾਨੂੰ ਗੱਲਾਂ ਦਾ ਜਵਾਬ ਦਈਏ? ਵੀ ਜੇ ਇਹ ਗੱਲ ਤੁਹਾਡੇ 'ਤੇ ਢੁੱਕਦੀ ਆ, ਤਾਂ ਇਹ ਗੱਲ ਤੁਹਾਡੇ 'ਤੇ ਵੀ ਢੁੱਕਦੀ, ਤੁਸੀਂ ਕਿਸ ਅਧਿਕਾਰ ਨਾਲ ਸਾਡੇ ਕੋਲੋਂ ਸਵਾਲਾਂ ਦੇ ਜਵਾਬ ਪੁੱਛਦੇ? ਤੁਸੀਂ ਹੁਣ ਹੋ ਕੌਣ ਵੀ ਤੁਸੀਂ ਕਿਸੇ ਸੰਸਥਾ ਦੇ ਮੁਖੀ ਜੇ ਤੁਹਾਨੂੰ ਅਸੀਂ ਗੱਲਾਂ 'ਤੇ ਜਵਾਬ ਦਈਏ? ਵੀ ਜੇ ਤੁਸੀਂ ਆਪਣੀਆਂ ਗੱਲਾਂ ਦੇ ਜਵਾਬ ਦੇਣ, ਤੁਹਾਨੂੰ ਕੋਈ ਸਵਾਲ ਕਰਦਾ ਤਾਂ ਤੁਸੀਂ ਅੱਗਿਓਂ ਕਹਿੰਦੇ ਵੀ ਤੁਸੀਂ ਹੋ ਕੌਣ, ਅਤੇ ਫਿਰ ਇਹ ਸਵਾਲ ਤੁਹਾਡੇ 'ਤੇ ਵੀ ਉਨਾ ਢੁੱਕਦਾ ਵੀ ਜੇ ਉਂਗਲ ਇੱਕ ਇੱਦਾਂ ਕਰਦੇ ਆ ਨਾ, ਤਾਂ ਚਾਰ ਆਪਣੇ ਵਾਲੇ ਬੰਨੇ ਵੀ ਆਉਂਦੀ ਆ। ਸਾਡੀ ਤਾਂ ਕਰੀਮ ਜਿਹੜੀ ਹੈਗੀ ਉਹ ਤਾਂ ਪਤਾ, ਅਸੀਂ ਤਾਂ ਜੱਗ ਜਾ ਰਹਾਂ, ਅਸੀਂ ਨਾਲੇ ਇੱਕ ਕਮਰੇ 'ਚ ਬਹਿ ਗੱਲ ਨਹੀਂ ਕਰਦੇ, ਅਸੀਂ ਫੀਲਡ ਵਿੱਚ ਵਿਚਰਦੇ ਹਾਂ, ਅਤੇ ਆਪ ਪਤਾ ਹੀ ਆ ਸਾਰਾ। ਖੈਰ ਆਪਾਂ ਇਸ ਬੰਨੇ ਨਾ ਤੁਰੀਏ, ਅਤੇ ਇਸ ਕਰਕੇ ਭਾਈ ਰਣਜੋਤ ਸਿੰਘ ਜੀ, ਤੁਹਾਡਾ ਬੜਾ ਲੰਬਾ ਵਾਹ ਪਿਆ ਇਹਨਾਂ ਬੰਦਿਆਂ ਦੇ ਨਾਲ, ਵੀ ਇਹ ਬੰਦੇ ਕਿਹੜੇ ਕੰਮ ਕਰਦੇ ਆ। ਮੈਂ ਅਖੀਰ ਦੇ ਵਿੱਚ ਇਹੀ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਇੱਕ ਤਾਂ ਬਹੁਤ ਵਧੀਆ ਤੁਸੀਂ ਇਹ ਕੰਮ ਸ਼ੁਰੂ ਕੀਤਾ, ਬਹੁਤ ਵਧੀਆ। ਨਹੀਂ ਹੁਣ ਸਾਨੂੰ ਸ਼ੁਰੂ ਕਰਨਾ ਹੀ ਪੈਣਾ। ਵੇਖੋ ਜੀ, ਅਸੀਂ ਭਾਵੇਂ ਸਮਾਗਮ ਸਾਡੇ ਨਾਲ ਨਾਲ ਤੁਰੇ ਜਾਣਗੇ, ਇਹ ਤਾਂ ਕੰਮ ਅਸੀਂ ਹੁਣ ਨਾਲ ਨਾਲ ਰੱਖਣਾ, ਕਿਉਂਕਿ ਇਹ ਜਿਹੜੀ ਗੁਰਬਾਣੀ ਦੀ ਵਿਚਾਰ ਆ, ਇਹ ਤਾਂ ਹੁਣ ਵਿਚਾਰਾਂ ਦਾ ਵਿਚਾਰਾਂ ਨਾਲ ਹੀ ਜਵਾਬ ਆਏਗਾ ਵੀ ਇਹ ਤਾਂ ਹੁਣ ਗੱਲ ਇਹ ਆ ਵੀ ਗੱਲ ਵੇਖੋ ਵੀ ਜਦੋਂ ਕੋਈ ਚੋਪਾ ਫੇਕਦੇ ਡਰਦੇ ਆ, ਕਮਜ਼ੋਰ ਆ, ਜੇ ਅਸੀਂ ਸਵਾਲਾਂ ਦੇ ਜਵਾਬ ਦੇਣ ਤੁਰਦੇ ਹਾਂ, ਫੇਰ ਕਮੀਨਗੀ ਕਰਦੇ ਆ ਜੀ। ਅੱਛਾ, ਅਸੀਂ ਨਧੜਕ ਪ੍ਰਚਾਰ ਕਦੋਂ ਤੱਕ ਆ? ਜਦੋਂ ਤੱਕ ਹਾਂ 'ਚ ਹਾਂ ਮਿਲਾਉਂਦੇ ਹਾਂ, ਹਾਂ 'ਚ ਹਾਂ ਮਿਲਾਈਏ, ਸਵੇਰੇ ਨਧੜਕ ਪ੍ਰਚਾਰਕ ਹੋਏ ਨਾ ਭਾਈ ਰਣਜੋਤ ਸਿੰਘ ਨੇ, ਮੈਂ ਕਹਿੰਦਾ ਸਵੇਰੇ ਹੀ ਨਧੜਕ। ਆਪਾਂ ਨੂੰ ਪਤਾ ਹੀ ਆ ਜਿਹੜੇ ਪ੍ਰਚਾਰਕ ਹਾਂ ਦੀ ਹਾਂ ਮਿਲਾਈ ਜਾਂਦੇ, ਉਹ ਨਧੜਕ ਯੋਧੇ ਸਿਰਲਾ ਤਸੂਰਮੇ, ਜਿਹੜਾ ਹਾਂ 'ਚ ਹਾਂ ਨਹੀਂ ਮਿਲਾਉਂਦਾ ਉਹ ਡਰਾਕਲ ਅਤੇ ਕਮਜ਼ੋਰ, ਉਹਨੂੰ ਇੱਦਾਂ ਕਹਿੰਦੇ ਇਹ ਟਕਸਾਲੀ ਬਣ ਗਿਆ, ਇਹ ਡੇਰੇਦਾਰਾਂ ਦੇ ਪੈਰਾਂ 'ਚ ਬੈਠ ਗਿਆ, ਕੌਣ ਬਣਿਆ ਇਹ ਸਾਰਿਆਂ ਨੂੰ ਪਤਾ ਹੈ। ਇਹਨਾਂ ਕੋਲ ਦੋ ਕੁ ਗੱਲਾਂ ਜੀ ਹੁਣ, ਟਕਸਾਲੀਆਂ ਦੇ ਚਰਨ ਪੈਰਾਂ 'ਚ ਡਿੱਗ ਪਏ, ਅਸੀਂ ਵਿਚਾਰ ਤੋਂ ਕਦੋਂ ਛਿੜਕੇ ਆ, ਤੁਸੀਂ ਤਾਂ ਬੰਦੇ ਖਰੀਦਦੇ ਆ। ਇੱਕ ਉਹ ਬੈਠਾ ਕੈਨੇਡਾ ਇਹ ਬ੍ਰਮਟਨ ਦੇ ਵਿੱਚ ਮੇਰੇ ਕੋਲੋਂ ਪੜਿਆ ਆ,
लखवीर सिंह ਉਹ ਬੰਦਾ ਅੱਤ ਮੈਨੂੰ ਪਤਾ ਨਾ ਉਹਦੀ ਗੱਲ ਦਾ, ਚਲੋ ਆਪਾਂ ਨਹੀਂ ਗੱਲ ਕਰਦੇ, ਮੈਂ ਤੁਹਾਡੇ ਮਾਂ ਦੀ ਮਰਾਈ ਅਖੀਰ ਤੇ ਇਹ ਗੱਲ ਕਹਿਣੀ ਚਾਹੁੰਦਾ ਹੁਣ। ਚਲੋ ਧੰਨਵਾਦ, ਕੋਈ ਨਹੀਂ ਅਸੀਂ ਨਾ ਹਾਂਜੀ ਹਾਂ ਆਪਣਾ ਟੌਪਿਕ ਹੋਰ ਸੀ, ਚਲੋ ਤੁਸੀਂ ਕਰ ਰਹੇ ਹੋ ਚਾ ਜਿਹੜਾ ਗੱਲ ਕਹਿਣੀ ਚਾਹੁੰਦਾ, ਜਿਹੜੇ ਸਾਡੇ ਪ੍ਰਚਾਰਕ ਆ ਮਸ਼ੀਨਰੀ ਪ੍ਰਚਾਰਕ, ਜੇ ਉਹਨਾਂ ਨੂੰ ਸਾਡੀਆਂ ਸੰਸਥਾਵਾਂ ਤੱਕ ਜਿਲ੍ਹਾ ਕੋਈ ਹੈਗਾ ਆ ਉਹ ਸਾਡੇ ਨਾਲ ਬੈਠ ਕੇ ਕਰਨ, ਇਹ ਨਾ ਕਰਨ ਪਈ ਉਹ ਖੁਆੜੀ ਦਾ ਦਸਤਾ ਨਾ ਬਣਨ। ਹਾਂਜੀ ਚਲੋ ਕੋਈ ਨਹੀਂ, ਚਲੋ ਧੰਨਵਾਦ ਜੀ ਭਾਈ ਰਣਜੋਤ ਸਿੰਘ ਜੀ, ਮਿਹਰਬਾਨੀ ਤੁਹਾਡੀ। ਹਾਂਜੀ ਓਕੇ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਫਤਿਹ।